ਗੁਰਬਖਸ਼ ਸਿੰਘ ਪੰਡਾਲ ਦਾ ਵਿਸ਼ਾ ਹੈ ਚਮਨ ਚਹਿਕਦਾ ਰਹੇ ਦੂਰ ਤੀਕ ਫੈਲਿਆ ਬਾਗ ਚਾਰੇ ਪਾਸੇ છਾਈ ਹੋਈ ویرਾਨੀ ਉਦਾਸ ਫਿਜ਼ਾ ਪਤਝੜ ਦੀ ਰੁੱਤ ਦਾ ਪਹਿਰਾ ਪੀਲੇ ਪੱਤਿਆਂ ਨਾਲ ਟਕੇ ਹੋਈ ਧਰਤ ਬਿਰਖ ਦੇ ਦੀਦਿਆਂ ਚ ਕਰੁੰਬਲਾਂ ਦੀ ਲੋਚਾ ਹਰ ਪੌਦੇ ਉੱਪਰ ਉਕਰੇ ਹੋਏ ਪੀੜਾ ਦੇ ਨਕਸ਼ ਚਮਨ ਨੂੰ ਭੁੱਲ ਚੁੱਕਾ ਸੰਵਰਨਾ ਤੇ ਸੱਜਣਾ ਚਾਰੇ ਪਾਸੇ ਉਪਰਾਮਤਾ ਦਾ ਬੋਲ ਬਾਲਾ ਬਹਾਰਾ ਮਾਨਣ ਵਾਲੇ ਚਮਨ ਦੀ ਹਿੱਕ 'ਚ ਤੁਖ ਦਾ ਸੋਗ ਤੇ ਚਿਰਾਂ ਬਾਅਦ ਸੈਰ ਕਰਨ ਆਏ ਵਿਅਕਤੀ ਦੀ ਕੀ ਸੋਚ ਮੁਖ ਤੇ ਉਦਾਸੀ ਚਿਪਕਾ ਗਈ। ਚਮਨ ਤੇ ਮਨੁੱਖ ਇੱਕ ਦੂਜੇ ਦੇ ਸਮਰੂਪ ਇੱਕ ਦੂਜੇ ਦੀ ਆਸ ਥਾ ਇੱਕ ਦੂਜੇ ਦੇ ਚਾ ਸਦਾ ਦਵਾ ਤੇ ਦੁਆ ਤੁਹਾਨੂੰ ਜਿੰਨੀ ਚਮਨ ਦੀ ਲੋੜ ਹੁੰਦੀ ਹੈ ਉਸ ਤੋਂ ਜ਼ਿਆਦਾ ਚਮਨ ਨੂੰ ਤੁਹਾਡੀ ਲੋੜ ਹੁੰਦੀ ਹੈ ਜੇ ਮਨੁੱਖੀ ਮਨੁੱਖ ਦੀ ਮੌਤ ਦਾ ਕਾਰਨ ਬਣ ਜਾਏ ਤਾਂ ਚਮਨ ਵੱਲੋਂ ਮਨੁੱਖ ਤੋਂ ਰਹਿਮ ਦੀ ਆਸ ਇੱਕ ਖੁਸ਼ ਫਹਮੀ ਹੀ ਹੋ ਸਕਦੀ ਹੈ ਚਮਨ ਚਾਹ ਹੈ ਮਾਨਵਤਾ ਦੇ ਪੈਗਾਮ ਦਾ ਧਰਮ ਹੈ ਇਨਸਾਨ ਦਾ ਤੇ ਹੋੰਦ ਹੈ ਪਨੁਖ ਦੀ ਆਪਣੇ ਹੱਥੀ ਆਪਣੇ ਚਮਨ ਦੀ ਬਰਬਾਦੀ ਦਾ ਸਿਰਨਾਵਾ ਹੈ ਸਾਡੀ ਬੇਖੂਦੀ ਦਾ ਬੇਪਰਦ ਹੋਣਾ ਸਾਡੀ ਸੁਚਾਰੂ ਸੋਚ ਦਾ ਹੋਕੇ ਦੀ ਜੁੰਨੇ ਪੈਣਾ ਤੇ ਆਪਣੇ ਆਪ ਤੱਕ ਸੀਮਤ ਹੋ ਜਾਣਾ ਚਮਨ ਦੀ ਚੀਸ ਹੁੰਦਾ ਹੈ ਪੰਖਿਆਂ ਦਾ ਪ੍ਰਵਾਸ ਕਰ ਜਾਣਾ ਬੱਚਿਆਂ ਦਾ ਰੁੱਸ ਜਾਣਾ ਤੇ ਬਜ਼ੁਰਗਾਂ ਨੂੰ ਅਣਗੋਲੇ ਖੁੰਜੇ ਦੇ ਨਾਮ ਕਰ ਦੇਣਾ ਸਨਕੀ ਸੋਚਾਂ ਚਮਨ ਲਈ ਸਰਾਪ ਉਦੀ ਹੋਣ ਲਈ ਹੋਕਾਂ ਉਹਦੀ ਆਉਧ ਲਈ ਇਨਕਾਰ ਫੈਲ ਰਏ ਰਕੜ ਕਰਨ ਚਮਨ ਦੀ ਸੁੰਗੜਦੀ ਹੋਂਗ ਬਿਰਖਾ ਤੋਂ ਸਖਣੀ ਤਰਤੀ ਤੇ ਆਲਣੀਆਂ ਤੇ ਪਸਰੀ ਮਾਤਮੀ ਚੁੱਪ ਸਾਡੇ ਸਮਿਆਂ ਦਾ ਕਹਿਰ ਚਮਨ ਜਦ ਦੁਦਾਸ ਹੋ ਜਾਏ ਤਾਂ ਮੈਂ ਕਾਂ ਰੋਸ ਜਾਂਦੀ ਆਨੀ ਖੇੜੇ ਵੈਰਾਗੇ ਜਾਂਦੇ ਨੇ ਭੁੱਲ ਜਾਂਦੀ ਏ ਬਹਾਰਾਂ ਦੀ ਦਸਤਕ ਚੇਤਿਆਂ ਚੋਂ ਖੁਰ ਜਾਂਦਾ ਡੋਡੀ ਤੋਂ ਫੁੱਲ ਬਣ ਬਣਨ ਤੀਕ ਦਾ ਸਫਰ ਜਦੋਂ ਆਲਣਾ ਡਰਾਇੰਗ ਰੂਮ 'ਚ ਪਹੁੰਚ ਜਾਏ ਤਿਤਲੀਆਂ ਸ਼ੋਕੇ ਸੰਚ ਕੈਦ ਹੋ ਜਾਣ ਕਣਕ ਦੇ ਸਿੱਟੇ ਛੱਤਾਂ ਤੇ ਲਟਕਣਾ ਸ਼ੁਰੂ ਕਰ ਦੇਣ ਚਿੜੀਆਂ ਨੂੰ ਪਿੰਜਰੇ 'ਚ ਬੰਦ ਕਰਦੇ ਹੋਈਏ ਤਾਂ ਫਿਰ ਅਸੀਂ ਚਮਨ ਦੇ ਚਾਰੇ ਪਾਸੇ ਫੈਲੀ ਉਪਰਾਮਤਾ ਦਾ ਹਿੱਸਾ ਬਣਨ ਤੋਂ ਕਿਵੇਂ ਮੁਨਕਰ ਹੋ ਸਕਦੇ ਹਾਂ ਬੂਟੇ ਨੂੰ ਧਰਤੀ 'ਚ ਹੱਥੀਂ ਲਾਉਣ ਵਾਲਾ ਪਾਣੀ ਪਾਉਣ ਵਾਲਾ ਲਾੜ ਲਡਾਉਣ ਵਾਲਾ ਤੇ ਪੌਦਿਆਂ ਨਾਲ ਗੱਲਾਂ ਕਰਨ ਵਾਲਾ ਚਮਨ ਦੀ ਲਮੀਰੀ ਉਮਰ ਦੀ ਅਰਦਾਸ ਹੁੰਦਾ ਹੈ ਜਮਨ ਜਦ ਪਾਤੇ ਚੜਹਣ ਤੋਂ ਲਈ ਮਜਬੂਰ ਹੋ ਜਾਏ ਤਾਂ ਡਿਗਦੇ ਪੱਤੇ ਵੀ ਚਮਨ ਨੂੰ ਨਸੀਬ ਨਹੀਂ ਹੁੰਦੇ ਪਤਾ ਨਹੀਂ ਹਵਾ ਕਿੱਧਰ ਉਡਾ ਕੇ ਲੈ ਜਾਂਦੀ ਏ ਉਹਦੀਆਂ ਸ਼ਾਖਾਵਾਂ ਤੇ ਕਰੁੰਬਲਾਂ ਦੇ ਘੁਰਬਲ ਘੁਰਬਲ ਖਾਮੋਸ਼ੀ ਚ ਡੁੱਬ ਜਾਂਦੀ ਏ ਨੰਗੀਆਂ ਸ਼ਾਖਾਵਾਂ ਕੱਜਣ ਲਈ ਤਰਸਦੀਆਂ ਨੇ ਟਹਿਣੀਆਂ ਤੇ ਆਲਣੀਆਂ ਦੀ ਖੁਦਕੁਸ਼ੀ ਦੇ ਨਿਸ਼ਾਨ ਉੱਭਰਦੇ ਨੇ ਵਿਰੰਦੇ ਪਤਾ ਨਹੀਂ ਕਿੱਧਰ ਉਡਾਰੀ ਮਾਰ ਜਾਂਦੇ ਨੇ ਉਹਨਾਂ ਦੀ ਗੁਟਕਣੀ ਤੇ ਬੋਟਾਂ ਦੇ ਤੋਤਲੇ ਬੋਲ ਹਵਾ 'ਚ ਗੁੰਮ ਜਾਂਦੇ ਨੇ ਬਿਰਖਾਂ ਦਾ ਜਿਉਣਾ ਤੇ ਮੋਲਣਾ ਸਰਾਪਿਆ ਜਾਂਦਾ ਹੋਕੇ ਦਾ ਪਸਾਰਾ ਚਮੰਦੀ ਹੋਣੀ ਪਨ ਜਾਂਦਾ ਉਦਾਸ ਚਮਨ ਦੁਆ ਕਰਦਾ ਕਿ ਰੁੱਤਾਂ ਦਾ ਗੇੜ ਚੱਲਦਾ ਰਹੇ ਰੁੱਤਾਂ ਬਦਲਣ ਬਹਾਰਾਂ ਦੀ ਦਸਤਕ ਦਰਾਂ ਦੀ ਕਿਸਮਤ ਬਣੇ ਬੂਆਂ ਨੂੰ ਸ਼ਗਨਾ ਦਾ ਤੇਲ ਤੇ ਡੋਲੇ ਡੋਲੇ ਪਾਣੀ ਦੀ ਛੋ ਨਸੀਬ ਹੋਵੇ ਉਦੀ ਰੂ ਖੁਸ਼ੀਆਂ ਖੇੜਿਆਂ ਦੀ ਮਹਿਫਲ 'ਚ ਸ਼ਰੀਕ ਹੋਵੇ ਉਹਦੀਆਂ ਰੀਝਾਂ ਦੀ ਝੋਲੀ ਫਿਰ ਭਰ ਜਾਏ ਉਹਦੀਆਂ ਰਹਿਮਤਾਂ ਦਾ ਭੰਡਾਰ ਹਰ ਇੱਕ ਦੀ ਕਾਮਨਾ ਪੂਰੀ ਕਰੇ ਚਮਨ ਚਾਵਾਂ ਦਾ ਨਿਉਂਦਾ ਥਿਰਕਦੀ ਲੋਰ ਚਫੇਰੇ ਦਾ ਸੰਗੀਤਕ ਫੈਲਾ ਤੇ ਵਿਹੜਿਆਂ ਨੂੰ ਚੜਿਆ ਆਚਾ ਚਮਨ ਚੌਂਦਾ ਉਹਦੇ ਪਿੰਡੇ ਤੇ ਬਹਾਰਾਂ ਦੀ ਸਾਰਥਕਤਾ ਦਾ ਸਿਰਲੇਖ ਬਣਨ ਵਾਲੇ ਹਸਤਾਖਰ ਆਪਣੀਆਂ ਪੈਰਾਂ ਦੇ ਨਿਸ਼ਾਨ ਦੇ ਹੀ ਕਰਦੇ ਰਹਿਣ ਚਮਨ ਚੋਗੀ ਦੀ ਤਰਾਤਲ ਆਪੋ ਆਪਣੇ ਹਿੱਸੇ ਚ ਜਿਉਣ ਦਾ ਸਬੱਬ ਤੇ ਸਬਰ ਘਰ ਦੇ ਵੇੜੇ ਚ ਨਿੱਕਾ ਜਿਹਾ ਬਾਗ ਬਗੀਚਾ ਖਿੜੇ ਹੋਏ ਫੁੱਲਾਂ ਚ ਫੁੱਲ ਬਣਿਆ ਨਿੱਕਾ ਜਿਹਾ ਬੱਚਾ ਫੁੱਲਾਂ ਨੂੰ ਨਿਹਾਰਦਾ ਤੇ ਪਲੋਸਦਾ तितਲੀਆਂ ਫੜਨ ਦੀ ਕੋਸ਼ਿਸ਼ ਵੀ ਕਰਦਾ ਵੱਡੇ ਵੱਡੇ ਅਰਥਾਂ ਵਾਲੇ ਨਿੱਕੇ ਨਿੱਕੇ ਚਾ ਮਾਨਵੀ ਸਰੂਕਾਰਾਂ ਵਾਲੀ ਸੰਵੇਦਨਾ ਚੰਗੇਰੇ ਸੰਸਕਾਰਾਂ ਦੀ ਕਰਮ ਯੋਗਤਾ ਔੜ ਮਾਰੇ ਵਕਤਾਂ ਦਾ ਕਹਿਰ ਲੂਆਂ ਨਾਲ ਚੰਬੀ ਹਟਾ ਲਈ ਆਪਣੀ ਨਾਜ਼ੁਕਤਾ ਦਾ ਵਿਰਲਾਪ ਬਣੀ ਦੀਦੇ ਗਾਲ ਦੀ ਵਸ਼ਫ ਹੋ ਚੁਕੇ ਰੰਗਾ ਤੇ ਮੈਕਾਂ ਦੀ ਰੰਗਤ ਚੋਂ ਝਲਕਦਾ ਪੀੜਾਂ ਭਰੇ ਪਲਾਂ ਦਾ ਸਫ਼ਰ ਆਪਣੀ ਹੋਣੀ ਨਾਲ ਮੱਥਾ ਲਾਉਂਦੀ ਤਕਦੀਰ ਤੇ ਹੋਣੀ ਦੇ ਧਰਾਤਲ ਤੇ ਮੁੜ ਵਿਗਸਣ ਤੇ ਮੋਲਣ ਦਾ ਸੰਕਲਪ ਫਿਰ ਬਾਰਿਸ਼ ਬੂੰਦਾ ਆਸਕ ਰੂੰਬਲਾਂ ਬਣ ਚਮਨ ਦੇ ਨਾਵੇਂ ਬਹਾਰ ਕਰਦੀਆਂ ਫੁੱਲ ਖਿੜਦੇ ਤੇ ਰੰਗਾਂ ਦੀ ਪਟਾਰੀ ਫਿਜ਼ਾ ਨੂੰ ਰੰਗੀਨੀ ਬਖਸ਼ਦੀ ਫੁੱਲਾਂ ਦੀ तितਲੀਆਂ ਲਈ ਉਡੀਕ ਸੰਪੂਰਨ ਹੁੰਦੀ तितਲੀਆਂ ਫੁੱਲ ਤੇ ਬੱਚੇ ਨਵੀਂ ਨਰੋਈ ਸਾਂਝ ਦਾ ਸੁਖਨ ਬਣਦੇ ਚਮਨ ਨਵੇਂ ਨਕਸ਼ਾ ਦੀ ਆਰਤੀ ਉਤਾਰਦਾ ਸਮਾ ਆਪਣੀ ਧਨ ਭਾਗਤਾ ਚ ਉਚਰੰਜੀਤਾ ਦੀ ਹਾਮੀ ਭਰਦਾ ਜਦ ਚਮਨ ਦੇ ਚੋਗਿਰਦੇ ਚ ਪੰਛੀ ਚਹਿਕਦੇ ਨੇ ਆਲਣਿਆਂ ਦੀ ਗੁਟਕਣੀ ਸੰਗੀਤ ਛੇੜਦੀ ਹੈ ਪੋਟਾਂ ਦਾ ਲਾੜ ਬਿਰਖਾਂ ਦੀ ਅਮਾਨਤ ਬਣਦਾ ਤਾਂ ਆਪਸ ਚ ਝੁੰਝ ਲੜਾਉਂਦੇ ਪੰਖੇਰੂ ਚਮਨ ਦੇ ਨਕਸ਼ੇ ਉਗਾੜਦੇ ਨੇ ਪਰ ਸਰਦੀ ਦਾ ਸਮਾਂ ਚਾਰੇ ਪਾਸੇ ਧੁੰਦ ਦਾ ਪਸਾਰਾ ਕੋਰੇ ਨਾਲ ਮਧੋਲੇ ਹੋਏ ਬੂਟਿਆਂ ਦੇ ਰੁਕੇ ਹੋਏ ਸਾਹ ਵਿਰਲੇ-ਵਿਰਲੇ ਸਾਹਾਂ ਦੀ ਧੜਕਣ ਨਾਲ ਜਿਉਣ ਦਾ ਆਹਰ ਕਰਦਾ ਚਮਨ ਚਾਰੇ ਪਾਸੇ ਬੇਰੌਣਕੀ ਦਾ आलम ਆਪਣੀ ਹੋਣਦ ਨੂੰ ਬਚਾਉਣ ਲਈ ਯਤਨਸ਼ੀਲ ਇੱਕ ਦੂਜੇ ਲਈ ਠਾਰ ਬਣਦੇ ਬਿਰਖ ਇੱਕ ਦੂਜੇ ਲਈ ਜਿਉਣ ਦਾ ਸਾਧਨ ਬਣਦੇ ਦਿਨ ਭਰਤ ਦੇ ਸੂਰਜ ਹੰਬੜਾ ਮਾਰਦਾ ਧੁੰਦ ਦੀ ਪਰਤ ਉਤਾਰਦਾ ਤੇ ਠੰਡ ਚ ਸੁਗੜੇ ਪੌਦਿਆਂ ਦੀ ਤਲੀ ਤੇ ਜਿਉਣ ਦੀ ਆਸ ਧਰਦਾ ਪੌਦਿਆਂ ਉੱਪਰ ਖੇੜਾ ਪਰਤ ਦਾ ਫੁੱਲਾਂ ਲੱਦੀ ਬਹਾਰ ਚਮਨ ਦੀ ਅਰਦਾਸ ਦੀ ਕਬੂਲਤਾ ਦਾ ਸੁਖਨ ਬਣਦੀ ਚਮਨ ਜਿਉਂਦਾ ਜਾਗਦਾ ਧੜਕਦਾ ਤੇ ਧੜਕਣ ਦਾ ਅਹਿਸਾਸ ਹਰ ਜੀਵ ਦੇ ਨਾਮ ਕਰਦਾ ਚਮਨ ਦੀ ਜ਼ਿੰਦਗੀ ਨਾਲ ਜੁੜੀ ਹੋਈ ਹਰ ਜ਼ਿੰਦਗੀ ਉਹਦੀ ਸਜੀਵਤਾ ਦਾ ਨਗਮਾ ਗੁੰਗਣਾਉਂਦੀ ਮਨ ਇੱਕ ਮੈਕ ਸੰਦਲੀ ਸਮਿਆਂ ਦੀ ਬੈਕ ਚਮਨ ਇੱਕ ਸਬਜ਼ ਰੰਗ ਇੱਕ ਮਜੀਠੀ ਤਰੰਗ ਇੱਕ ਸੂਖਮ ਐਸਾਸੀ ਮਲੰਗ ਚਮਨ ਚੈਕਦਾ ਰਹੇ ਤਾਂਕਿ ਹਰ ਵਿੜਾ ਵਸਦਾ ਰਹੇ ਚੌਂਕੇ ਦਾ ਸੰਸਾਰ ਰੰਗ ਚ ਵਸੇ ਹਰ ਚੁੱਲਾ ਬਲਦਾ ਰਹੇ ਹਰ ਮੂ ਨੂੰ ਬੁਰਕੀ ਨਸੀਬ ਹੋਵੇ ਹਰ ਪੀੜਾ ਹਰਨ ਹੋਵੇ ਹਰ ਹਿਰਦਾ ਖਿੜੇ ਹੋਏ ਕਮਲ ਦੀ ਤਸ਼ਬੀਹ ਬੜੇ ਚਮੰਦੀ ਬਿਹੇਜ ਸਦ ਸੋਚ ਦਾ ਹੋਕਾ ਸਦ ਚਿੰਤਨ ਦੀ ਜਗ ਦੀ ਜੋਤ ਤੇ ਸਦ ਕਰਮ ਦੀ ਸਦੀਵੀ ਰੀਤ ਦੇ ਹੋਠਾਂ ਉੱਪਰ ਜ਼ਿੰਦਗੀ ਦਾ ਗੀਤ ਗੁੰਗਣਾਉਂਦਾ ਰਹੇ ਜਦ ਬਹਾਰ ਆਉਂਦੀ ਕੋਮਲ ਪੱਤੀਆਂ ਦੇ ਨਿੱਕੀਆਂ ਨਿੱਕੀਆਂ ਡੋਡੀਆਂ ਸ਼ਾਖ ਦੀ ਆਬਾ ਬਣਦੀਆਂ ਫੁੱਲ ਜੋਬਨਵੰਤਾ ਮੌਸਮ ਮਾਣਦਾ ਰੰਗਾਂ ਤੇ ਮਹਿਕਾਂ ਦਾ ਸ਼ਗੂਫਾ ਹੁਸਨ ਤੇ ਜਵਾਨੀ ਦਾ ਸੁੰਦਰ ਸਯੋਜ ਸੁੰਦਰਤਾ ਦਾ ਭਰਵਗਦਾ ਦਰਿਆ ਹਰ ਸੋਚ ਵਿੱਚ ਸ਼ੋਖ ਰੰਗਾਂ ਦੀ ਚਿੱਤਰਕਾਰੀ ਚਮਨ ਦੀ ਫਿੱਕੀ ਰੰਗਤ ਦਾ ਕੁਝ ਤਾਂ ਇਲਾਜ ਕਰੀਏ ਸਿਰ ਜੋੜ ਕੇ ਬੈਠੀ ਕੋਈ ਜਰੀਆ ਬਣਾਈਏ ਕੋਈ ਹੀਲਾ ਤਾਂ ਕਰੀਏ ਸਬਬ ਬਣਾਈਏ ਤੇ ਬੇਮੌਸਮੀ ਰੁੱਤ ਦੇ ਬੂਹੇ ਸੰਦਲੀ ਸਮਿਆਂ ਦਾ ਪੈਗਾਮ ਲਟਕਾਈਏ ਜੇ ਚਮਨ ਦੀ ਉਦਾਸੀ ਦਾ ਹੱਲ ਨਾ ਤਲਾਸ਼ ਸਕੇ ਤਾਂ ਅਸੀਂ ਸਾਹਾਂ ਲਈ ਤਰਸ ਜਵਾਂਗੇ ਸਾਡੀ ਆਉਧ ਪ੍ਰਸ਼ਨ ਬਨ ਜਾਏਗੀ ਫੁੱਲਾਂ ਤੇ ਪਰਿੰਦਿਆਂ ਦੀ ਦੁਨੀਆ ਧਰਤੀ ਤੋਂ ਮੰਨਫੀ ਹੋ ਜਾਏਗੀ तितਲੀਆਂ ਤੋਂ ਵਿਰਵੇ ਬੱਚੇ ਬੰਦੂਕਾਂ ਮਗਰ ਭੱਜਣਗੇ ਫੁੱਲਾਂ ਦੇ ਸੋਝ ਤੋਂ ਵਿਰਵੇ ਲੋਕ ਪੱਤ ਚੜਾ ਨੂੰ ਆਪਣੇ ਤੇ ਹੋਰਨਾਂ ਦੇ ਨਾਵੇਂ ਕਰਨਗੇ ਇਹ ਰੁੱਖਾਂ ਦੀਆਂ ਛਾਵਾਂ ਪੱਤਿਆਂ ਦਾ ਸੰਗੀਤ ਪਰਿੰਦਿਆਂ ਦਾ ਰਾਗ ਆਦਾਂ ਆਦੀ ਸਮੁੱਚੀ ਅਣਹੋਂਦ ਫਿਜ਼ਾ 'ਚ ਸੋਗ ਤਰ ਜਾਏਗੀ ਤੇ ਫਿਰ ਸਭ ਦੀ ਜੀਵਨਾ ਮਰ ਜਾਏਗੀ ਖਿੜਿਆ ਹੋਇਆ ਚਮਨ ਸੋਚਾਂ ਚੋਂ ਉਗਮਦੇ ਸੂਰਜ ਦੀ ਗਵਾਈ ਬੀਤ ਰਹੇ ਪਲਾਂ ਦੇ ਨਕਸ਼ ਉਗਾੜਦੇ ਰੰਗ ਸੁਰਖ ਰਾਹਾਂ ਦਾ ਰਾਹੀ ਕੋਮਲਤਾ ਦਾ ਸੋਖਮ ਅੰਦਾਜ਼ ਜੀਵਨ ਜਾਚ ਦਾ ਰਾਜ਼ ਤੇ ਉਸ ਰਾਜ਼ ਦੇ ਨਾਮੇ ਸ਼ੁਭ ਕਰਮਨ ਦਾ ਆਗਾਜ਼ ਚਮਨ ਫੁੱਲਾਂ ਦਾ ਹਮਜੁਲੀ ਇੱਕ ਧੜਕਣ ਦਾ ਜਿਉਂਦਾ ਅਹਿਸਾਸ ਮਨੁੱਖ ਦੀ ਜਿਉਂਦੀ ਆਸ ਤੇ ਅਟੁੱਟ ਵਿਸ਼ਵਾਸ ਚਮਨ ਵੀ ਹੋਣੇ ਲੋਕ ਪੱਥਰਾਂ ਦੀ ਸੰਤਾਨ ਬੇਜ਼ੁਬਾਨ ਭਾਵਨਾਵਾਂ ਦੀ ਕਤਲ ਹੋਈ ਜ਼ੁਬਾਨ ਤੇ ਗੂੰਗੀ ਆਜ਼ਾਨ ਧੰਨਵਾਦ